हाँ जी देख सकते हो स्नो का हाल बहुत ज़्यादा बुरा इत्थे। ये है जी सेंट जॉन्स ढेर तुसीं देख सकते हो। आ मेरे वाली गड्डी आ इत्थे फसी पई आ पूरी तरह बिच। बड़ा ही जद्दो जहद करके गड्डी इत्थे तक लेके आंदी, बड़ा दूरों ये उत्थों लेके आंदी है गड्डी इत्थे तक। बस इत्थे आके गड्डी गई है फस। तो उत्तों रहिंदा खुंदा जिहड़े सिटी वाले आह स्नो साफ करके गए ने वो अगले इत्थे ला गए ढेर। हाँ सामने तुसीं देख सकते हो वाइट वाइट ही दिंदा सारा कुछ। वो ला गए इत्थे ढेर लाउण करके जिहड़ा वा हुण सानूं इत्थों भी हटाउणी पैणी, इत्थों हटा के सानूं गड्डी कड्ढनी पैणी बाहर सो दैट असीं किसी काम धंधे जा सकीए। स्नो तुसीं देख सकते हो कि पूरी तरह स्नो दे नाल मैं भी भर रहा ते स्नो वाधू पई जांदी आ। ते तुहानूं घरां दे बाहर ढेर दिखाइए आपां सारा तुहानूं एरिया दिखाइए इत्थों दा तो तुहानूं पता लगे कि की हिसाब किताब आ। देखो गड्डी कित्थे खड़ी आ ते गड्डी दे आले दुआले दी स्नो देख लो। ये हाल जिहड़ा वा एडा वड्डा ढेर देख लो स्नो दा पूरा टिब्बा लाया होया। आ साडे वाला घर आ सामने, इत्थे मैं रह रहा इस टाइम। ते सारियां गड्डियां भरियां देखो छत्तां दे उत्ते देखो किन्नी ज़्यादा जिहड़ा बनाया होया सिस्टम स्नो ने बड़े बड़े पहाड़। तो इत्थों हुण हटा के गए ने आ जगह तो आपां हुण ट्राई करते हैं कि गड्डी कट लीए क्योंकि दो जने अपना धक्का लाउण वाले भी हैगे ने। धक्का लवा के ते आपां फिर गड्डी कढ के फिर आपां देखते हैं किसी पासे अच जाण दी ट्राई करते हैं सो दैट जिहड़ा आपां तुहानूं बाहरले व्यू भी दिखा सकीए कि लोग फिर जिहड़ी है इन्नी स्नो की बाहर की कर रहे ने ते की कुछ हो रहा। बने रहो दोस्तों। बाकी तुहानूं बाहरले जिहड़े देख रहे ने वो अज पता लग ही गए होने भी हुण इत्थे दा की सिस्टम आ। जिहड़े बंदे आउंदे ने ते आ निक्कियां गड्डियां जिहड़ियां बिल्कुल नहीं चलदियां, इत्थे बड्डियां गड्डियां चलदियां ने 4x4 जां फिर पिक्के जिहड़े आ वो कम आउंदे ने। अदरवाइज़ कोई भी चीज़ है जिहड़ी वो कम नहीं आउंदी जी। वैदर जिहड़ा हौली हौली गंभीर हुंदा जांदा। देख लो तुसीं किसी पासे कोई माड़ा मोटा भी नहीं दिंदा, पूरा तूफान चल रहा। तूफानी स्नो कहंदे आ जिहनूं वो पै रही है इत्थे। ते लोग जिहड़े बेचारे स्नो चक्कण लगे स्नो दे विच ही आपां ब्रैम्पटन दा स्नो हट जांदी है फिर आपां सोचदे भी चलो हुण स्नो चक्की है ना। बट इत्थे तुसीं वो देखो सामने हुण आपां कोल दी लंघना बिल्कुल उन्हां दे ते आ देखो आ स्नो चक्की जांदे इस टाइम। स्नो पैण दे स्नो पैंदी दे विच ही स्नो अगले चक रहे ने तां कि जिहड़ा वा बाहली ज़्यादा ढेर आ जिहड़े वो ना लगण ते वो करना पै जाए। हुण आपां जिहड़ा जिवें कि तुहानूं पता है कि रूल आ स्नो दा कि थोड़ियां गड्डियां जिहड़ियां ने उन्हां दे विच फ्यूल फुੱਲ होना चाहिदा क्योंकि किसी भी टाइम तुसीं स्टक हो जाओ एटलीस्ट तुसीं सर्वाइव कर सको, तुसीं उस जगह के उत्ते रुक सको, हीट चलती रहे, तुहाडी गड्डी स्टार्ट रहे। और जे तुसीं वैसे भी स्टक हो जाओ तुहाडी गड्डी तुहानूं खड़ा के जाना भी पै जावे जिहड़ा उहदा फ्यूल है अज अपना इंजन ऑयल आ वो जम्मे ना क्योंकि बहुत ज़्यादा माइनस हुंदा टैंपरेचर। तो वो आ जिहड़ा तुसीं उहनूं बार बार स्टार्ट कर सको सो दैट तुहाडे नाल तुहाडी गड्डी आ जिहड़ी वो भी सर्वाइव कर सके। सो उस करके जिहड़ा आपां फ्यूल टैंक आ वो फुੱਲ हुण करा लिया। बड़ी मुश्किल नाल गड्डी कड्ढी है, गड्डी पूरी तरह खुब्बी हुई सी जिद्दां तुहानूं पहिलां दिखाया। तो बट आपां सक्सैसफुल रहे गड्डी कड्ढण दे विच। दो जने मेरे नाल लगे, धक्का भी लाया उन्होंने ते शवलां दे नाल असीं स्नो हटा के गड्डी कड्ढ लई आ। ते हुण आपां सारा जिहड़ा तुहानूं एरिया दिखा रहे हैं। हुण असीं एक प्लाजे दे विच चले नेड़े, देखदे आ उत्थे खाण पीण दा कोई प्रबंध करदे आ भी खाण पीण कुछ लैने आ मतलब प्रबंध करदे दा मतलब। तो फिर अगलियां कार्रवाइयां फिर देखांगे नाल दी नाल कि किद्दां चलू। गड्डी बड़ी मुश्किल दे नाल ही दौड़ रही है। पर इत्थे मैं ये देखिया कि तुहानूं जिहड़ी सिडान गड्डी है सिडान गड्डी दा कोई ज़्यादा जिहड़ा सक्सैसफुल नहीं हैगा काम क्योंकि बड़ी ज़्यादा खुब्बदी आ, स्लिप बहुत हुंदी आ। इत्थे जां तां पिकअप ट्रक फोर्ड रैम पिकअप ट्रक जिहड़े आ वो काम करदे ने। अदरवाइज़ इत्थे 4x4 गड्डियां ने जिहड़ियां जां ऑल व्हील ड्राइव गड्डियां ने। मैनू लगता किते ना किते उच्चियां गड्डियां क्योंकि जिहड़ी नीवीं गड्डी आ सिडान गड्डी आ ना वो नीचे लग जाती है, नीचे लग जाती है। उहदे नाल फिर की है भी तुहाडे जिहड़े टायर्स ने टायरां दी पकड़े नहीं बनदी। जे तुहाडे टायरां दी पकड़ नहीं बनदी तां नो डाउट कि गड्डी ने स्लिप कड्ढी जाने, उन्हें चलना नहीं है। तुसीं देख रहे हो आ एडे एडे ढेर लगे हुए ने स्नो दे। ते सामने गड्डियां ने जिहड़ा पिकअप ट्रक आ वो सामने लग्या होया स्नो नूं तक के दूजे पासे लाउण भी सही जगह के उत्ते कर दिंदी है ना। सारे पासे आही हाल आ। तुसीं आ प्लाजे दे विच गड्डियां खड़ियां देख सकते हो आह कि गड्डियां दा की हाल आ, कित्थे तक स्नो चढ़ी हुई आ, किवें लैणी आ, ये इहदे ओनर ही जाणदे। ठीक है
ਚਲੋ ਆਪਾਂ ਦੇਖਦੇ ਹਾਂ ਸ਼ਾਪਰ ਡਰੱਗ ਮਾਰਟ ਤੋਂ, ਦੇਖਦੇ ਹਾਂ ਕੁਝ ਖਾਣ ਨੂੰ ਲੈਂਦੇ ਹਾਂ ਇੱਥੋਂ। ਆਪਾਂ ਨੂੰ ਸਨੈਕਸ ਵਗੈਰਾ ਮਿਲ ਜਾਣਗੇ, ਚਲੋ ਉਨੇ ਨਾਲ ਆਪਣਾ ਸਰ ਜੇਗਾ। ਥੋੜ੍ਹਾ ਬਹੁਤਾ ਦੁੱਧ ਚੱਕ ਲੈਂਦੇ ਹਾਂ ਤਾਂ ਕਿ ਆਪਾਂ ਜਿਹੜਾ ਵਾ ਘਰੇ ਹੁਣ ਰਾਸ਼ਨ ਆ ਉਹ ਕੀਰਾਂ ਇੱਕ ਵਾਰ ਫੁੱਲ ਕਰ ਲਈਏ, ਕਿਉਂਕਿ ਇਸ ਚੀਜ਼ ਦਾ ਪਤਾ ਨਹੀਂ ਸੀਗਾ ਕਿ ਆਹ ਸਿਸਟਮ ਹੋ ਜਾਊਗਾ, ਜਾਂ ਕਹਿ ਲਓ ਵੀ ਆਪਾਂ ਟਰਸਟ ਜਿਹਾ ਨਹੀਂ ਕੀਤਾ ਵੀ ਇਦਾਂ ਹੋ ਜਾਊਗਾ। ਕਿਉਂਕਿ ਵਾਰਨਿੰਗ ਆ ਰਹੀ ਸੀ ਕੱਲ੍ਹ, ਕਹਿੰਦੇ ਕਿ 3-4 ਵਜੇ ਨੂੰ ਸਨੋ ਸਟਾਰਟ ਹੋ ਜਾਣੀ ਆ। ਮੈਨੂੰ ਲੱਗਿਆ ਮੈਂ ਕਿਹਾ ਕਿਧਰੇ ਨਹੀਂ ਸਟਾਰਟ ਹੁੰਦੀ, ਵੀ ਹਜੇ ਹੋਈ ਤਾਂ ਹੈ ਨਹੀਂ। ਇੱਦਾਂ ਕਰਦਿਆਂ ਨੇ ਘੋਲ ਕਰ ਲਈ ਥੋੜ੍ਹੀ ਜਿਹੀ, ਜਿਹਦੇ ਕਰਕੇ ਜਿਹੜਾ ਹੁਣ ਆਪਾਂ ਇਸ ਸਮਝ ਲਓ ਲੈਵਲ 'ਤੇ ਤੁਰੇ ਫਿਰਦੇ ਕਿ ਹੁਣ ਆਪਣੇ ਕੋਲ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਵੀ ਘਰੇ ਹੈ ਨਹੀਂਗਾ। ਤੇ ਦੇਖ ਰਹੇ ਹੋ ਤੁਸੀਂ ਸਾਹਮਣੇ, ਦੇਖੋ ਸਾਰਾ ਏਰੀਆ ਦੇਖੋ, ਕਿੱਡੇ ਢੇਰ ਲੱਗੇ ਹੋਏ ਨੇ। ਸਨੋ ਪੈ ਰਹੀ ਆ, ਗੱਡੀਆਂ ਪੂਰੀ ਤਰ੍ਹਾਂ ਦੇ ਨਾਲ ਜਿਹੜੀਆਂ ਸਨੋ ਦੇ ਵਿੱਚ ਨੇ ਬੜੀਆਂ ਹੋਈਆਂ। ਆਪਾਂ ਗੱਡੀ ਲਿਆ ਕੇ ਲਾ ਲਈ ਆ, ਭਾਜੀ ਉਹਨਾਂ ਦੇ ਪਿਕਅਪ ਟਰੱਕ ਨੇ, ਇਹਦੇ ਨਾਲ ਇਹ ਜਿਹੜੀ ਆ ਉਹ ਸਨੋ ਕਲੀਨ ਕਰਦੇ ਨੇ ਸਾਰੇ ਪਾਸਿਓਂ, ਜਿੱਦਾਂ ਦਾ ਵੀ ਲੱਗਦਾ ਆਹ ਜਿਹੜਾ ਸਿਸਟਮ ਹੁੰਦਾ ਆ ਤੇ ਉਹਦੇ ਨਾਲ। ਚਲੋ ਠੀਕ ਆ ਦੋਸਤੋ, ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ ਅੰਦਰ ਦਾ ਸਾਫ। ਚਲੋ ਜੀ ਆ ਗਏ ਸ਼ਾਪਰ ਦੇ ਵਿੱਚ, ਇੱਥੋਂ ਲੈਂਦੇ ਹਾਂ ਖਾਣ ਪੀਣ ਦਾ ਸਮਾਨ, ਦੇਖਦੇ ਹਾਂ ਚੈੱਕ ਕਰਦੇ ਹਾਂ ਵੀ ਕੀ ਚੀਜ਼ਾਂ ਜਿਹੜੀਆਂ ਨੇ ਆਪਾਂ ਇੱਥੋਂ ਲੈ ਸਕਦੇ ਹਾਂ। ਬਾਬੇ ਇੱਕ ਤਾਂ ਵਾਈਟ ਬ੍ਰੈਡ ਚੱਕ ਲਾ ਵਾਈਟ ਬ੍ਰੈਡ, ਆਹ ਵਾਈਟ ਬ੍ਰੈਡ ਹੀ ਚੱਕ ਲਾ, ਫਾਈਬਰ ਵਾਲੀ ਪਲੱਸ ਫਾਈਬਰ। ਯਾਰ ਇਹ ਸਵਾਦ ਹੁੰਦਾ, ਤੂੰ ਐਵੇਂ ਉਹ ਚੱਕ ਕੇ ਲੈ ਜਾਣਾ, ਉਹ ਵਾਲੇ ਨਹੀਂ ਵਧੀਆ ਹੁੰਦੇ। ਓਕੇ, ਤੇ ਹੁਣ ਤਾਂ ਮੱਛੀ ਵਾਲਾ ਸਿਸਟਮ ਵੀ ਹੈਗਾ, ਪਰ ਆਪਾਂ ਉਹ ਖਾਂਦੇ ਨਹੀਂ ਕਰਕੇ ਆਪਾਂ ਨਹੀਂ ਚੱਕਣਾ। ਦੁੱਧ ਹੈਗਾ ਤੇ ਹਾਂ, ਦੁੱਧ ਦੇ 2-3 ਲੈ ਲਈਏ, ਚੈੱਕ ਕਰੀਏ ਫਿਰ ਕਿਹੜਾ ਰੈੱਡ ਲੈਣਾ ਕਿ ਬਲੂ ਲਈਏ? ਲਾਲ ਚੱਕ ਲਾ, ਦੋ ਕਰੇਟਾਂ ਜੀ ਚੱਕ ਲਾ, ਦੋ ਲੈ ਲਾ ਹੈ ਨਾ ਜੀ। ਚਾਹ ਹੀ ਪੀਣੀ ਆਪਾਂ, ਦੁੱਧ ਤਾਂ ਆਪਾਂ ਘੱਟ ਪੀਂਦੇ ਹਾਂ। ਤੇ ਹੋਰ ਖਾਣ ਪੀਣ ਦੇਖ ਲੈਂਦੇ ਹਾਂ ਹੈ ਨਾ ਕੋਈ ਚੀਜ਼। ਆਹ ਲੈ ਲਏ ਡੋਰੀਟੋਜ਼ ਮਾੜੇ ਮੋਟੇ, ਉਹਦੇ ਲਈ ਵੀ ਦੁੱਧ ਹੀ ਚੱਕ ਲਿਆ ਜਿਵੇਂ ਤੁਹਾਨੂੰ ਦਿਖਾਇਆ ਹੀ ਆ। ਬਾਬੇ ਕੋਕ ਵੀ ਲੈ ਲਈਏ ਨਾ ਮਾੜਾ ਮੋਟਾ, ਯਾਰ ਹਾਜ਼ਮਾ ਹੁਜਮਾ ਫਿੱਟ ਰਹਿੰਦਾ। ਕੋਲਡ ਡਰਿੰਕ ਦੇਖ ਕਿੱਥੇ ਨੇ ਕੋਲਡ ਡਰਿੰਕ, ਤੂੰ ਪਤਾ ਕਿਹੜੇ ਚੱਕ ਲਾ, ਤੂੰ ਜਿਹੜੀਆਂ 6 ਬੋਤਲਾਂ ਇਕੱਠੀਆਂ ਹੁੰਦੀਆਂ ਨੇ ਉਹ ਚੱਕ ਲਾ, ਉਹ ਫਿਰ ਆਪਾਂ ਨੂੰ ਕਿਫਾਇਤੀ ਰਹਿਣਗੀਆਂ ਆਹ ਵਾਲੀਆਂ ਹੈ ਨਾ। ਇਹ ਕਿੱਥੇ ਆ 6 ਬੋਤਲਾਂ ਦਾ? ਮੈਨੂੰ ਲੱਗਦਾ ਵੀ ਇੱਥੇ ਹੈ ਹੀ ਨਹੀਂ ਸਿਸਟਮ ਉਹ। ਹਾਂ ਦੇਖ ਲੈਂਦੇ ਕੋਈ ਨਹੀਂ ਤਾਂ ਫਿਰ ਛੋਟੇ ਚੱਕ ਲਾਂਗੇ ਹੈ ਨਾ। ਆਹ ਚੱਕ ਲਾ ਫਿਰ, ਨਹੀਂ ਤਾਂ ਚਲੋ ਵੀ ਇੱਕ ਆਹ ਲੈ ਲਈਏ, ਠੀਕ ਆ। ਚਲੋ ਸਾਰੀਆਂ ਚੀਜ਼ਾਂ ਚੱਕ ਲਿਆ। ਪਾਸਤਾ ਲੈ ਲੈਂਦੇ ਹਾਂ ਹੈ ਨਾ, ਮੈਂ ਕਹਿੰਦਾ ਇੱਕ ਅੱਧਾ ਪਾਸਤਾ ਕਿਉਂਕਿ ਆਉਂ ਯਾਰ ਬਣਾ ਲਾਂਗੇ ਘਰੇ। ਹੁਣ ਸਨੋ ਦਾ ਕੀ ਪਤਾ ਕਿੰਨੇ ਦਿਨ ਰਹਿਣੀ ਆ, ਬਾਈ ਚਾਂਸ ਗੱਡੀ ਫੇਰ ਆਪਣੀ ਨਾ ਨਿਕਲੀ ਯਾਰ। ਇੱਕ ਆਹ ਚਾਕਲੇਟ ਵਾਲਾ ਡੱਬਾ ਚੱਕ ਆ ਪਿਆ, ਓਕੇ ਹਾਂ ਇਹ ਸਾਂਭ ਲਾ, ਇਹ ਵਾਲਾ ਚੱਕ ਲਿਆ ਹੁਣ। ਤੇ ਪਾਸਤਾ ਦੇਖ ਲੈ ਕਿੱਥੇ ਆ, ਪਾਸਤਾ ਲੈ ਲਈਏ, ਲੈ ਕੇ ਜੀ ਪਾਸਤਾ ਪੂਸਤਾ ਅਸੀਂ ਫਿਰ ਆਪਦਾ ਕਹਿ ਲਓ ਪ੍ਰਬੰਧ ਕਰ ਲਈਏ ਪੂਰਾ ਕਰਨ ਦਾ, ਜਾਣ ਜੂਣ ਦਾ ਰਹਿਣ ਦਾ ਘਰੇ, ਕਿਉਂਕਿ ਘਰੋਂ ਤਾਂ ਹੁਣ ਨਿਕਲ ਨਹੀਂ ਹੋਣਾ। ਆਹ ਲੈ ਆਹ ਪਿਆ ਪਾਸਤੇ ਵਾਲਾ, ਆਹ ਲੈ ਲਈਏ ਬਸ ਫਿਰ ਆਹ ਫੜ ਲੈ, ਠੀਕ ਆ। ਚੱਲ ਹੁਣ ਬਿੱਲ ਕਰਾਈਏ, ਠੀਕ ਹੈ ਜੀ। ਹੁਣ ਲੱਗਿਆ ਬਿੱਲ ਕਰਾਉਣ ਤੇ ਅਸੀਂ ਅੱਜ ਲਈ ਫਿਲਹਾਲ ਇੰਨਾ ਹੀ। ਅਗਲੇ ਬਲੌਗ ਦੇ ਵਿੱਚ ਫਿਰ ਤੁਹਾਨੂੰ ਨਵਾਂ ਹੋਰ ਦਿਖਾਵਾਂਗੇ, ਹੋਰ ਅਸੀਂ ਕੀ ਕਰ ਰਹੇ ਹਾਂ। ਹਾਂਜੀ ਇਹ ਆ ਹਾਈਵੇ ਦਾ ਹਾਲ, ਇਹ 100 ਸਪੀਡ ਦਾ ਹਾਈਵੇ ਆ, ਤੁਸੀਂ ਦੇਖ ਸਕਦੇ ਹੋ 100 ਦੀ ਸਪੀਡ ਆ, 100 ਦੀ ਸਪੀਡ ਦਾ ਹਾਈਵੇ ਆ। ਉਹਦਾ ਹਾਲ ਵੀ ਆ ਵਾ ਵੀ ਉੱਥੇ ਵੀ ਕਲੀਨ ਹੈ ਜਿਹੜਾ ਪ੍ਰੋਪਰ ਨਹੀਂ ਕਰਦੇ ਇੱਥੇ। ਜਿਹੜੀ ਤੁਹਾਨੂੰ ਥੋੜੇ ਸਾਹਮਣੇ ਆ ਕਿ ਵੈਦਰ ਜਿਹੜਾ ਸਵੇਰ ਵੈਦਰ ਆ ਉਹ ਇੱਥੇ ਕਿੰਨਾ ਕੁ ਜ਼ਿਆਦਾ ਡੇਂਜਰਸ ਹੋ ਜਾਂਦਾ, ਸੋਚ ਸਕਦੇ ਹੋ ਤੁਸੀਂ ਵੀ 100 ਦੀ ਸਪੀਡ ਵਾਲਾ ਹਾਈਵੇ ਆ ਜਿਹੜਾ, ਉਹਦਾ ਆਹ ਹਾਲ ਆ। ਉਹਦੇ ਵਿੱਚ ਵੀ ਇੰਨੀ ਜਿਹੜਾ ਇਹ ਕਲੀਅਰ ਨਹੀਂ ਹੁੰਦਾ, ਕਲੀਨ ਨਹੀਂ ਹੁੰਦਾ ਉਹ, ਇੰਨਾ ਕੁ ਜ਼ਿਆਦਾ ਜਿਹੜਾ ਵਾ ਬੁਰਾ ਹਾਲ ਹੋ ਜਾਂਦਾ ਸਨੋ ਦੇ ਵਿੱਚ। ਈਵਨ ਹੁਣ ਅਸੀਂ ਵਾਲਮਾਰਟ ਵੱਲ ਗਏ, ਉੱਧਰ ਗੇੜਾ ਮਾਰਿਆ, ਵਾਲਮਾਰਟ ਬੰਦ ਸੀ ਵੈਦਰ ਦੇ ਕਰਕੇ। ਸਾਰੇ ਬਿਜ਼ਨਸ ਆ ਜਿਹੜੇ ਆਲਰੇਡੀ ਬੰਦ ਕੀਤੇ ਪਏ ਨੇ। ਤੁਸੀਂ ਟਿਮ ਚਲੇ ਜਾਓ, ਟਿਮ ਵਾਲਿਆਂ ਨੇ ਵੀ ਬੰਦ ਕੀਤਾ ਹੁੰਦਾ ਆਪਣਾ। ਤੇ ਤੁਸੀਂ ਹੋਰ ਕਿਸੇ ਵੀ ਬਿਜ਼ਨਸ ਤੇ ਜਾਂਦੇ ਹੋ, ਤੁਸੀਂ ਕਿਤੇ ਖਾਣ ਪੀਣ ਜਾਂਦੇ ਹੋ, ਉਹ ਵੀ ਉਹਨਾਂ ਨੇ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ। ਗੱਡੀ ਸਟਾਪ ਨਹੀਂ ਹੋ ਰਹੀ ਕਿਉਂਕਿ ਸਨੋ ਬਹੁਤ ਜ਼ਿਆਦਾ ਵਾ ਮੂਹਰੇ ਜੰਮੀ ਹੋਈ, ਉਹਦੇ ਕਰਕੇ ਸਾਰਾ ਜਿਹੜਾ ਗੱਡੀ ਆ ਜਦੋਂ ਬ੍ਰੇਕ ਮਾਰਦੇ ਆ ਬਹੁਤ ਦੂਰ ਤੱਕ ਚਲੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਚੱਲਦੇ ਆ ਮੇਰੇ ਹੀਟਡ ਮਿਰਰ ਨੇ, ਸਟਿਲ ਉਹਦੇ ਉੱਤੇ ਇੰਨੀ ਜ਼ਿਆਦਾ ਸਨੋ ਜਿਹੜੀ ਆ ਉਹ ਜੰਮੀ ਹੋਈ ਆ। ਤੇ ਬਾਹਰਲਾ ਨਜ਼ਾਰਾ ਦੇਖ ਸਕਦੇ ਹੋ ਕਿ ਫੁੱਲ ਕਹਿ ਲਓ ਕਿ ਸਨੋ ਦੇ ਜਿਹਨੇ ਮਜ਼ੇ ਲੈਣੇ ਆ ਨਾ, ਨਜ਼ਾਰੇ ਲੈਣੇ, ਜਿਹੜਾ ਕਹਿੰਦਾ ਵੀ ਸਨੋ ਲੈ ਜਾ ਉੱਥੇ ਜਿੱਥੇ ਪੈਂਦੀ ਆ ਸਨੋ ਵੇ ਹੈ, ਲਵਾਂ ਸੈਲਫੀਆਂ ਖਿੱਚ ਮੈਂ ਖਲੋਵੇ, ਉਹ ਗੱਲ ਆ। ਇੱਥੇ ਆ ਕੇ ਕਰਾਂ ਉਹ ਬੰਦੇ ਨੂੰ ਇੱਥੇ ਸਿੱਟੋ, ਉਹਨੇ ਕਿਹਾ ਵੀ ਆ ਜਾ ਤੈਨੂੰ ਫਿਰ ਸੈਲਫੀਆਂ ਦਵਾਈਏ।
ਬਾਬੇ ਗਲੇਸ਼ੀਅਰ ਹੀ ਆ, ਗਲੇਸ਼ੀਅਰ ਹੀ ਬਣਿਆ ਪਿਆ। ਮੈਂ ਕਹਿੰਦਾ ਬਈ ਮਾਈਨਸ ਟੈਂਪਰੇਚਰ, ਮਾਈਨਸ ਦੇ ਵਿੱਚ ਟੈਂਪਰੇਚਰ ਆ। ਖਾਣ ਪੀਣ ਨੂੰ ਸਾਰਾ ਕੁਝ ਬੰਦ ਹੋ ਚੁੱਕਿਆ, ਸਟੋਰ ਥੋੜੇ ਟਾਈਮ ਲਈ ਖੁੱਲੇ ਨੇ। ਇਹ ਕੱਲ ਸਵੇਰ ਤੱਕ ਦੀ ਵਾਰਨਿੰਗ ਆ ਕਿ ਕੱਲ ਸਵੇਰ ਤੱਕ ਆਹੀ ਹਾਲ ਰਹਿਣਾ। ਕਹਿੰਦੇ ਇੱਥੋਂ ਦਾ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਦਿੱਤੀ ਆ ਅਕੋਰਡਿੰਗ ਟੂ ਦੈਮ ਕਿ ਆਹੀ ਕੁਝ ਰਹਿਣਾ ਇੱਥੇ। ਹੁਣ ਦੇਖੋ ਤੁਸੀਂ ਆ ਮੂਹਰੇ ਐਡਾ ਢੇਰ ਲੱਗਿਆ ਹੋਇਆ ਸਨੋ ਦਾ। ਬੰਦਾ ਸਲੋ ਕਰਦਾ ਵਾ ਤਾਂ ਹੋ ਸਕਦਾ ਦੁਬਾਰਾ ਗੱਡੀ ਸਪੀਡ ਨਾ ਫੜੇ, ਬਟ ਜੇ ਤੇਜ਼ ਕੱਢਦਾ ਤਾਂ ਹੋ ਸਕਦਾ ਵੀ ਬੰਪਰ ਥੱਲੇ ਹੀ ਰਹਿ ਜਾਵੇ। ਸੋ ਦੇਖੋ ਇੰਨੀ ਜ਼ਿਆਦਾ ਜਿਹੜੀ ਆ ਮੁਸ਼ਕਲ ਦੇ ਵਿੱਚ ਰਹਿਣਾ ਪੈਂਦਾ। ਬਟ ਇਹ ਹੈ ਕਿ ਸਮ ਟਾਈਮਸ ਇਦਾਂ ਹੁੰਦਾ, ਇਹ ਨਹੀਂ ਹੈ ਕਿ ਡੇਲੀ ਹੀ ਸਨੋ ਪੈ ਜਾਂਦੀ ਆ ਜਾਂ ਡੇਲੀ ਹੀ ਇਹ ਹਾਲ ਰਹਿੰਦਾ ਆ। ਬਟ ਹਾਂ ਮੰਥ ਦੇ ਵਿੱਚ 4-5 ਵਾਰ ਤਾਂ ਇਦਾਂ ਦਾ ਹਾਲ ਰਹਿੰਦਾ ਹੀ ਰਹਿੰਦਾ ਆ, 3-4 ਵਾਰ ਤਾਂ ਕਹਿ ਸਕਦੇ ਆ ਆਰਾਮ ਦੇ ਨਾਲ। ਸੋ ਆਪਾਂ ਹੁਣ ਤੁਰੇ ਫਿਰਦੇ ਆ, ਠੀਕ ਹੈ। ਨਾਲ ਮੇਰੇ ਹਰਮਨ, ਇਹ ਮੁੰਡਾ ਸਟੂਡੈਂਟ ਆਇਆ ਵਾ। ਇਹ ਕਹਿੰਦਾ ਬਾਈ ਨਜ਼ਾਰੇ ਆ ਇੱਥੇ ਪੂਰੇ। ਮੈਂ ਕਿਹਾ ਠੀਕ ਆ ਬਾਈ ਨਜ਼ਾਰੇ ਲਓ ਫਿਰ। ਇਹਨਾਂ ਦਾ ਬਹੁਤ ਵਧੀਆ ਲੱਗਿਆ ਇੱਥੇ। ਇਹਨਾਂ ਨੂੰ ਤਾਂ ਵਧੀਆ ਲੱਗਿਆ ਕਿਉਂਕਿ ਜਿੱਦਣ ਸਨੋ ਪੈ ਜਾਂਦੀ ਆ ਉਦੋਂ ਭਾਜੀ ਕਾਲਜ ਬੰਦ ਹੋ ਜਾਂਦੇ ਆ। ਇਹਨਾਂ ਦਾ ਪ੍ਰਾਇਮਰੀ ਸਕੂਲ ਵਾਲੇ ਜਵਾਕਾਂ ਵਾਲਾ ਹਾਲ ਆ, ਕਹਿੰਦੇ ਕਾਲਜ ਬੰਦ ਹੋ ਗਏ, ਨਜ਼ਾਰੇ ਹੀ ਬਹੁਤ ਨੇ, ਪੜ੍ਹਨ ਨਹੀਂ ਜਾਣਾ ਪੈਂਦਾ। ਠੀਕ ਆ, ਤੇ ਚਲੋ ਦਿਖਾਉਂਦੇ ਆ ਤੁਹਾਨੂੰ ਹੋਰ ਨਜ਼ਾਰੇ। ਬਾਹਰ ਨਿਕਲ ਕੇ ਇੱਕ ਵਾਰ ਤੁਹਾਨੂੰ ਹੁਣ ਬਾਹਰ ਦਾ ਨਜ਼ਾਰਾ ਦਿਖਾਉਂਦੇ ਆ ਕਿਉਂਕਿ ਸਨੋ ਬਹੁਤ ਜ਼ਿਆਦਾ ਤੇਜ਼ ਹੋ ਗਈ ਆ। ਆਪਾਂ ਹੁਣ ਜਾ ਕੇ ਇੱਕ ਪਲਾਜ਼ੇ ਦੇ ਵਿੱਚ ਖੜਦੇ ਆ, ਉੱਥੇ ਦੇਖਦੇ ਆ ਟਿਮ ਹੈਗਾ ਤੇ ਜੇ ਆਪਾਂ ਨੂੰ ਚਾਹ ਮਿਲ ਜਵੇ ਤਾਂ। ਪਰ ਮੈਨੂੰ ਲੱਗਦਾ ਹੈ ਕਿ ਕਲੋਜ਼ ਹੋਊਗਾ ਕਿਉਂਕਿ ਜਿੰਨੇ ਪਾਸੇ ਵੀ ਅਸੀਂ ਗਏ ਆ ਸਾਰੇ ਪਾਸੇ ਸਾਨੂੰ ਕਲੋਜ਼ ਹੀ ਮਿਲੇ ਨੇ ਟਿਮ। ਜਾਂ ਮੈਕਡੀ ਗਏ ਆ, ਉੱਥੋਂ ਅਸੀਂ ਸੋਚਿਆ ਕੈਪਾਚੀਨੋ ਚੱਕ ਲੈਂਦੇ ਆ, ਉਹ ਵੀ ਬੰਦ ਪਿਆ। ਸੋ ਹੁਣ ਦੇਖਦੇ ਆ ਵੀ ਇਹ ਵਾਲਾ ਟਿਮ ਖੁੱਲ੍ਹਾ ਜਾਂ ਬੰਦ ਹੈ। ਬਾਕੀ ਉਸ ਪਲਾਜ਼ੇ ਦੇ ਵਿੱਚ ਜਾ ਕੇ ਤੁਹਾਨੂੰ ਹੁਣ ਜੇ ਕਿਤੇ ਰੁਕੇ ਤਾਂ ਉਸ ਪਲਾਜ਼ੇ ਦਾ ਤੁਹਾਨੂੰ ਸੀਨ ਦਿਖਾਉਂਦੇ ਆ। ਇਹ ਅਸੀਂ ਇੰਨੇ ਸਨੋ ਦੇ ਵਿੱਚ, ਇੰਨੀ ਠੰਡ ਦੇ ਵਿੱਚ ਤੁਹਾਨੂੰ ਸਿਰਫ ਇਹ ਵੈਦਰ ਦਿਖਾਉਣ ਦੇ ਲਈ ਇੱਥੇ ਘੁੰਮ ਰਹੇ ਆ। ਜਿਹੜੇ ਕਹਿੰਦੇ ਆ ਨਾ ਲਾਈਡੀ ਕਿੱਡੀ ਕੁ ਗੱਲ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਗੱਡੀਆਂ ਉੱਥੇ ਵੀ ਲੋਕ ਰਹਿੰਦੇ ਨੇ ਭਾਜੀ। ਗੱਡੀਆਂ ਅੰਦਰ ਅਗਲੇ ਦੀਆਂ ਅੰਦਰ ਨੇ, ਅਗਲਿਆਂ ਕੋਲੇ ਪੂਰੇ ਪ੍ਰਬੰਧ ਨੇ। ਉਹਨਾਂ ਨੂੰ ਰੋਟੀ ਪਾਣੀ ਦੀ ਕੋਈ ਫਿਕਰ ਨਹੀਂ ਹੈਗੀ। ਜਿਹੜਾ ਬੰਦਾ ਕੰਮ ਕਰ ਲਈ ਇੱਧਰ ਆਊਗਾ ਉਹਨੂੰ ਰੋਟੀ ਪਾਣੀ ਦੀ ਵੀ ਫਿਕਰ ਆ ਵੀ ਭਾਈ ਰੋਟੀ ਪਾਣੀ ਕਮਾਉਣਾ ਕਿਵੇਂ ਆ। ਜੇ ਘਰ ਲੈ ਲਿਆ ਤਾਂ ਮੌਰਗੇਜ ਕਿਵੇਂ ਕੱਢਣੀ ਆ, ਤੇ ਜੇ ਆਪਾਂ ਰੈਂਟ ਤੇ ਆ ਤਾਂ ਰੈਂਟ ਕਿਵੇਂ ਭਰਨੇ ਆ। ਇਹਨਾਂ ਚੀਜ਼ਾਂ ਦੀ ਉਹਨਾਂ ਨੂੰ ਫਿਕਰ ਰਹਿੰਦੀ ਆ। ਤੇ ਇਹ ਜਿਹੜੇ ਇੱਥੋਂ ਦੇ ਗੋਰੇ ਨੇ ਉਹ ਤਾਂ ਇੱਥੋਂ ਦੇ ਬੋਰਨ ਨੇ, ਪਹਿਲਾਂ ਦੇ ਘਰ ਨੇ ਮਾਂ ਪਿਓ ਦੇ, ਤੇ ਘਰ ਫਰੀ ਹੋਈ ਨੇ ਤਕਰੀਬਨ। ਤੇ ਘਰ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਅੰਦਰ ਰਾਸ਼ਨ ਪਾ ਲਿਆ ਉਹਨਾਂ ਨੇ, ਭਾਵੇਂ ਹਫਤਾ ਨਾ ਹਟੇ, ਹਫਤਾ ਆਰਾਮ ਨਾਲ ਅੰਦਰ ਬੈਠੇ ਰਹਿਣਗੇ। ਤੁਸੀਂ ਆਹ ਦੇਖ ਸਕਦੇ ਹੋ, ਲੈ ਗੱਡੀ ਪੂਰੀ ਐਨ ਭਰੀ ਖੜੀ ਆ। ਕੋਈ ਫਿਕਰ ਹੈ ਉਹਨਾਂ ਨੂੰ? ਕੋਈ ਫਿਕਰ ਨਹੀਂ। ਉਹ ਕਹਿੰਦੇ ਭਾਵੇਂ ਹਫਤਾ ਨਾ ਗੱਡੀ ਨਿਕਲੇ, ਸਾਡੇ ਕੋਲ ਰਾਸ਼ਨ ਹੈਗਾ, ਸਾਡਾ ਸਰ ਜਾਣਾ। ਕਿਹੜਾ ਮੌਰਗੇਜ ਭਰਨੀ ਆ ਜਾਂ ਕੁਝ ਕਰਨਾ, ਠੀਕ ਆ। ਪਾਣੀ ਫਰੀ ਆ, ਬਿਜਲੀ ਦਾ ਬਿੱਲ ਆਉਂਦਾ ਵਾ। ਬਿਜਲੀ ਦਾ ਬਿੱਲ ਵੀ ਜੇ ਕਿਤੇ ਸਵੇਰ ਵੈਦਰ ਬਾਹਲਾ ਟਾਈਮ ਰਹਿ ਜਾਵੇ ਤੇ ਮਾਫ ਵੀ ਹੋ ਜਾਂਦੇ। ਇੱਥੇ ਰਿਕੁਐਸਟ ਹੋ ਜਾਂਦੀ ਵੀ ਅਸੀਂ ਤਾਂ ਕੰਮ ਤੇ ਹੀ ਨਹੀਂ ਗਏ, ਜਾਂ ਫਿਰ ਗਵਰਨਮੈਂਟ EI ਦਿੰਦੀ ਆ। ਸੋ ਇਹ ਹਾਲਾਤ ਨੇ। ਜੇ ਮਤਲਬ ਕਿ ਆਪਾਂ ਕਹਿੰਦੇ ਆ ਵੀ ਬਹੁਤ ਤਰੱਕੀਆਂ ਕਰਨੀਆਂ, ਫਿਰ ਤੁਸੀਂ ਇੱਥੇ ਬਿਜ਼ਨਸ ਸਟਾਰਟ ਜ਼ਰੂਰ ਕਰ ਸਕਦੇ ਹੋ। ਬਟ ਬਿਜ਼ਨਸ ਸਟਾਰਟ ਕਰਕੇ ਆਰਾਮ ਦੇ ਨਾਲ ਆਪਦਾ ਜਿੱਥੇ ਰਹਿੰਦੇ ਹੋ, ਬਰੈਂਪਟਨ, ਕੈਲਗਰੀ, BC, ਜਿੱਥੇ ਵੀ ਰਹਿੰਦੇ ਹੋ ਆਪਦਾ ਉੱਥੇ ਚਲੇ ਜਾਓ, ਬਿਜ਼ਨਸ ਇੱਥੋਂ ਰਨ ਕਰੋ। ਕਿਉਂਕਿ ਇੱਥੇ ਬਿਜ਼ਨਸ ਦੇ ਵਿੱਚ ਬਹੁਤ ਵਧੀਆ ਓਪਰਚੁਨਿਟੀ ਆ। ਕਿਉਂਕਿ ਦੇਖੋ ਸੇਮ ਪ੍ਰਾਈਸ ਨੇ ਹਰ ਚੀਜ਼ ਦਾ, ਹੈ ਨਾ। ਜਿਹੜੇ ਮਰਜ਼ੀ ਤੁਸੀਂ ਪ੍ਰੋਵਿੰਸ ਦੇ ਵਿੱਚ ਹੋਵੋ, ਬਟ ਇਹ ਆ ਕਿ ਜਿਹੜੀ ਲੇਬਰ ਆ ਤੁਹਾਨੂੰ ਇੱਥੇ ਸਸਤੀ ਪੈਂਦੀ ਆ ਤੇ ਵਧੀਆ ਕੰਮ ਚੱਲਦਾ ਆ। ਤੇ ਗੋਰੇ ਤਾਂ ਖਾਂਦੀ ਆ। ਕੋਈ ਇਦਾਂ ਦਾ ਜ਼ਰੂਰ ਜਾਣ ਦੀ ਸੋਚੋ ਬਿਜ਼ਨਸ ਜਿਹਦੇ ਵਿੱਚ ਜਾਣ ਦੀ ਗੋਰੇ ਤੁਹਾਡੇ ਕਸਟਮਰ ਆ, ਜਿਹੜੇ ਇੱਥੋਂ ਦੇ ਬੋਰਨ ਨੇ, ਉਹ ਕਸਟਮਰ ਤੁਹਾਡੇ ਜ਼ਿਆਦਾ ਹੋਣ। ਸੋ ਚਲੋ ਆਪਾਂ ਅਗਲਾ ਤੁਹਾਨੂੰ ਸੀਨ ਦਿਖਾਉਂਦੇ ਹਾਂ ਹੁਣ ਪਲਾਜ਼ੇ ਦੇ ਵਿੱਚ ਖੜ ਕੇ। ਫਿਰ ਉਸ ਤੋਂ ਬਾਅਦ ਅੱਜ ਦੀ ਵੀਡੀਓ ਬੰਦ ਕਰਦੇ ਹਾਂ। ਆਪਾਂ ਵੀ ਹੁਣ ਘਰੇ ਵੜਦੇ ਆ, ਹੋਰ ਨਾ ਕਿਤੇ ਫਸ ਜਾਈਏ ਤੇ ਫਿਰ ਟੋਹ ਵਾਲਾ ਸੱਦਣਾ ਪੈ ਜਾਵੇ। ਤੇ ਉਹਦੇ ਨਾਲੋਂ ਬੈਟਰ ਆ ਵੀ ਆਪਾਂ ਵੀ ਹੁਣ ਘਰੇ ਚੱਲੀਏ। ਬਸ ਇੱਕ ਪਲਾਜ਼ੇ ਦੇ ਵਿੱਚ ਖੜ ਕੇ ਤੁਹਾਨੂੰ ਹੁਣ ਦੀ ਸਨੋ ਦਾ ਜਿਹੜਾ ਹੈਗਾ ਹਾਲ, ਵੀ ਕਿਸ ਤਰੀਕੇ ਨਾਲ, ਕਿਸ ਕਦਰ ਸਨੋ ਦਾ ਜਿਹੜਾ ਪ੍ਰਕੋਪ ਚੱਲ ਰਿਹਾ, ਉਹ ਦਿਖਾ ਕੇ ਫਿਰ ਆਪਾਂ ਵੀ ਭਾਈ ਘਰ ਨੂੰ ਰਾਫਤਾ ਕਰਦੇ ਆ। ਥੈਂਕ ਯੂ, ਬਣੇ ਰਹੋ। ਲਓ ਜੀ, ਆਹ ਪਲਾਜ਼ੇ ਦੇ ਵਿੱਚ ਅਸੀਂ ਰੁਕੇ ਆ। ਗੱਡੀ ਨੇ ਚਲੋ ਵੀ ਕਿੱਥੇ ਤੱਕ ਧਸੀ ਹੋਈ ਆ, ਠੀਕ ਆ। ਆਹ ਹਾਲ ਚੱਲ ਰਿਹਾ ਤੇ ਕਹਿ ਲਓ ਕਿ ਸਨੋ ਪੂਰੀ ਫੁੱਲ ਸਪੀਡਾਂ ਤੇ ਆ। ਤੁਹਾਨੂੰ ਦਿਖ ਰਹੀ ਹੋਣੀ ਆ ਕਿਵੇਂ ਦਿਖ ਰਹੀ ਆ, ਕਿੰਨੀ ਸਪੀਡ ਨਾਲ ਕਣੀਆਂ ਵਾਂਗੂ। ਤੇ ਦੋਸਤੋ ਅਸੀਂ ਹੁਣ ਚੱਲੇ ਆ ਘਰੇ, ਤੇ ਕਿਉਂਕਿ ਘਰੇ ਜਾਣ ਦਾ ਹੀ ਫਾਇਦਾ। ਮੈਂ ਮਾੜਾ ਜਿਹਾ ਛੱਤ ਥੱਲੇ ਹੋ ਜਾ ਵੀਡੀਓ ਬਣਾਉਣ ਦੇ ਲਈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕਿੰਨੇ ਡੂੰਘੇ ਮੇਰੇ ਪੈਰ ਧਸੇ ਨੇ। ਆਹ ਸਟੋਰ ਆ, ਸਟੋਰ ਛੱਤ ਦੇ ਅੰਦਰ। ਇੱਥੇ ਵੀ ਇੰਨੀ ਸਨੋ ਆ ਜਿਹੜੀ ਉਹ ਪਈ ਆ, ਦੇਖ ਸਕਦੇ ਤਾਂ। ਸਟੋਰ ਜਿਹੜਾ ਆਲਰੇਡੀ ਕਲੋਜ਼ ਹੈ, ਪਰ ਆਪਾਂ ਇੱਥੇ ਖੜ ਸਕਦੇ ਹਾਂ ਦੇਖਣ ਦੇ ਲਈ ਸਨੋ ਦਾ ਜਿਹੜਾ ਮੰਜ਼ਰ ਆ ਉਹ ਦੇਖੀਏ ਵੀ ਭਾਈ ਕਿੱਦਾਂ ਦਾ ਸਿਸਟਮ।
ਹੈਗਾ। ਤੁਸੀਂ ਦੇਖਦੇ ਹੋ ਪਿੱਛੇ ਵੀ ਲੈ ਪੂਰੀ ਸਨੋ ਇੱਥੇ ਅੰਦਰ ਤੱਕ ਆ ਰਹੀ ਆ, ਤਾਂ ਹੀ ਇੱਥੇ ਆ ਢੇਰ ਲੱਗੇ ਹੋਏ ਨੇ, ਸਟੋਮ ਆ ਰਹੇ ਨੇ। ਠੀਕ ਆ ਜੀ, ਚੱਲਦੇ ਆ ਘਰੇ ਚੱਲ ਕੇ ਫਿਰ ਉਦੋਂ ਬਾਅਦ ਦੇ ਵਿੱਚ ਆਪਾਂ ਚਾਹ ਪਾਣੀ ਦਾ ਪ੍ਰਬੰਧ ਕਰੀਏ। ਸਾਡੀ ਆਪਦੀ ਗੱਡੀ ਸਟਰੱਕ ਹੋ ਗਈ ਹੈ ਇੱਥੇ, ਦੇਖੋ ਸਲਿੱਪ ਕੱਢੀ ਜਾਂਦੇ ਆ, ਕਦੇ ਗਾਂਹ ਨੂੰ ਜਾਂਦੀ ਹੈ ਗੱਡੀ, ਕਦੇ ਪਿੱਛੇ ਨੂੰ ਜਾਂਦੀ ਹੈ, ਪਰ ਗੱਲ ਬਣ ਨਹੀਂ ਰਹੀ ਜਿਹੜੀ ਬਣਨੀ ਚਾਹੀਦੀ ਹੈ। ਜੋਸ਼ ਪੂਰਾ ਲੱਗਿਆ ਪਿਆ ਵਾ, ਅਤੇ ਮੈਨੂੰ ਲੱਗਦਾ ਹੁਣ ਸਾਨੂੰ ਟੋਹ ਵਾਲਾ ਬੁਲਾਉਣਾ ਪੈਣਾ, ਕਿਉਂਕਿ ਅਸੀਂ ਸ਼ਹਿਰ ਨੂੰ ਐਕਸਪਲੋਰ ਕਰਦੇ ਕਰਦੇ ਆਪ ਹੀ ਫਸ ਗਏ ਹਾਂ। ਅਤੇ ਜ਼ੋਰ ਲਾਇਆ ਹੈ ਗੱਡੀ ਦੇ ਕੋਈ ਕੰਟ ਵੀ ਟਰਾਈ ਹੈ ਨਾ, ਫਰੰਟ ਟਾਇਰ 'ਤੇ ਘੁੰਮ ਰਹੀ ਨਹੀਂ ਗੱਡੀ ਨਿਕਲ ਰਹੀ। ਮੈਨੂੰ ਲੱਗਦਾ ਹੁਣ ਸਾਨੂੰ ਟੋਹ ਵਾਲਾ ਬੰਦਾ ਬੁਲਾਈਏ ਅਤੇ ਬੰਦਾ ਬੁਲਾ ਕੇ ਫਿਰ ਅਸੀਂ ਅੱਗੇ ਜਿਹੜਾ ਕੰਮ ਕਰੀਏ, ਫਿਰ ਜਾਈਏ।